ये धरना 5 महीने तो उपर हो गया चलते सरकार ने किन्नी क बांह फड़ी सरकार ने जी जी बांह फड़ी होंगी तो यह मोर्चे 5 महीने चलने की लोड़ ही नहीं सी भगवंत मान ना थोड़ी मीटिंग हुई सी उन्होंने की कहा कहिंदे सरकार नूं अमन अरोड़े का बयान आता है कहिंदा 20 करोड़ भरता है सरकार कह रहा नोट्स अपनी साडे कोल किहड़ा मशीन आ लीडर की जिहड़ी यही मतलब माड़ी गल आ ते साडी बदकिस्मती यही हैगी आ कि जिहड़े लीडर जिहड़े हुंदे ने लीडर जी नूं ना दे दिंदे आपां जदों उह आपोजिशन दे विच हुंदा तां उह लोकां दी गल करदा जदों पावर दे विच आ जांदा तो वह फिर कह लग जाता भी जोड़ा जो कोई आपके हक की गल करता तो वो गलत हो जाते हैं एक पास रुजगार मंगते हैं दूजे पास फैक्ट्रियां बंद कराते वो लोगों की कहना उ सर बेनती करदा जी पानी तो बिना जिंदगी जी संभव नहीं हैगी जे एक पासे तो मतलब कह दिए भी मैं तुम्हें तो पैसे दे दिना तो एक पासे तो 5 जे घर के मैंबर आ उन्होंने कैंसर कर दिना तो फिर वेख लो तुम कि चीज़ में मतलब अहमियत दोगे ज़्यादा पशु साढ़े मरे उदो जो अं इन्हों कह सर तुम पशु मारते हैं उदो भी साडा संघर्ष चलना धरना लाने लगे सके पर जिन्ना घर के पशु मरे से वह कहें भी सानू पैसे मिलते यार तुम रौला पाने सा। दर्शकों तुसी देख रहे हो D5 चैनल पंजाबी ते मैं हाँ चमकौर सिंह लोपो अज असी पिंड मंसूर वाल कला जीरा दे विच जिहड़ी फैक्ट्री लगी हुई आ शराब फैक्ट्री उत्थे पहुंचे हुए हाँ क्योंकि शराब फैक्ट्री नूं लैके धरना चल रहा है 5 महीनों तो वध समा बीत गया ते हाई कोर्ट ने जे देखा जाए सरकार नूं जुर्माना भी करता सी कहिंदे रिपोर्टा सही है लोग धक्के ना बंद कराउंदे आ पर जिन्होंने मीटिंग की सरकार दे नाल जिहड़े कमेटी मैंबर भी आ जिहड़ा धरना चल रहा है सो आपां उन्हां दे नाल गल्लबात करदे आं पिंड वासी वीरे की नाम है किहड़ा पिंड आपणा मेरा नाम संदीप सिंह है जी मेरा पिंड रटौरोई आ जे देखा जाए यह धरना 5 महीनों तो उपर हो गया चलते सरकार ने किन्नी क बांह फड़ी लोगों ने किन्ना क साथ दिता ये बारे दसो सरकार ने जी जी बांह फड़ी होंगी तो यह मोर्चे 5 महीने चलने की लोड़ ही नहीं सी जवाब तो यह है लोगों ने जोड़ा जी ये बहुत वड्डा मुद्दा क्योंकि जोड़ा पानी एक मुढ़ली लोड़ आ व्यक्ति की पानी तो बिना जीवन जोड़ा संभव नहीं है गा सो पानी बचाने के वास्ते आपकी होंद को बचाने वास्ते लोग जी लड़ाई ये पहला साढ़े इलाके ने यह काम स्टार्ट किया उस तो बाद पंजाब दर्दी लोग जोड़े आ जड़ियाँ किसान जथेबंदियां लोगों के काम करने वाली चाहे वह किसी भी संबंध किसान मजदूर धार्मिक समाजिक जथेबंदियां जड़ियाँ पंजाब दर्दी लोग उन्होंने बहुत वड्डा सहयोग दिता इस मोर्चे वास्ते इहनूं कहिंदे किन्ना टाइम हो गया लगी नूं फैक्ट्री नूं ते हुण किवें पता लगा भी ये जिहड़ा पानी आ हवा है धरती आनू दूषित कर रही है 2006 दे विच इस फैक्टरी दियां जिहड़ियां NOC वगैरह जी वो क्लीयर हुंदियां ने सितंबर 2007 दे विच फैक्टरी आपदा काम जिहड़ा करना स्टार्ट कर दिंदी आ ते जदों तो ये फैक्टरी लगी आ पहले इहदा छोटा प्लांट सीगा बॉटलिंग प्लांट सीगा ते उस तो बाद हौली हौली इन्होंने आपकी कपैसिटी जी अलकोहल बनाने की वह बधा ली जी तो उस तो बाद 2016 के इन्होंने जिहड़ियां एथनॉल इत्थे बनना स्टार्ट होया है हुण उहदियां जिहड़ियां NOC वगैरह 2016 के इन्होंने स्टार्ट कीतियां तो 2020 इत्थे एथनॉल वगैरह वह भी बनना स्टार्ट हो गया उहदे नाल नाल इत्थे 3-4 प्रकार के जिहड़े कैमिकल आ उह भी बनदे ने पर सानूं इस चीज़ का पहलां पता नहीं सीगा हुण इस चीज़ का पता लगा जदों तो यह फैक्टरी लगी आ वक् वक् तरह दियां समस्यावां जिहड़ियां साडे इलाके दे विच प्रदूषण नाल रिलेटड आ उह पाईआं जांदियां सीगियां उस तो बाद मतलब मुद्दे जिहड़े उठदे सीगे चाहे शूगर मिल दा जंगल सुकण दा होवे चाहे सेवन वाले च पानी छड्डण दा होवे चाहे पशु मरण दा होवे चाहे लोकां दे घरां विच जाण वाली खेतां दे विच जाण वाली सोआ दा मसला होवे ते हुण मतलब मुद्दा इत्थों तक पहुँच गया कि बोरां दे विचों लाण कैमिकल वाला पानी जिहड़ा निकलना स्टार्ट हो गया ते फिर इह मुद्दा इत्थों तक वड्डा उठना पै गया लोकां नूं खड़े होना पै गया इत्थे धालीवाल भी आए सीगे मंत्री साहब उन्होंने की भरोसा दिता भगवंत मान ना थोड़ी मीटिंग हुई सी उन्होंने की कहा कहिंदे सरकार नूं अमन अरोड़े का बयान आता है कहिंदा 20 करोड़ भरता है सरकार कह रहा नोट्स अपनी साडे कोल किहड़ा मशीन आ लोगों ते बोझ पा रहे हैं जिहड़ा धरनेकारी आ
ਕਿਵੇਂ ਦੇਖਦੇ ਹੋ ਸਰਕਾਰ? ਬਿਲਕੁਲ ਲੀਡਰਾਂ ਦੀ ਜਿਹੜੀ ਇਹ ਮਤਲਬ ਮਾੜੀ ਗੱਲ ਆ ਅਤੇ ਸਾਡੀ ਬਦਕਿਸਮਤੀ ਇਹੀ ਹੈਗੀ ਆ ਕਿ ਜਿਹੜੇ ਲੀਡਰ ਜਿਹੜੇ ਹੁੰਦੇ ਨੇ ਲੀਡਰ ਜੀ ਨੂੰ ਨਾਂ ਦੇ ਦਿੰਦੇ ਹਾਂ ਆਪਾਂ, ਜਦੋਂ ਉਹ ਆਪੋਜੀਸ਼ਨ ਦੇ ਵਿੱਚ ਹੁੰਦਾ ਤਾਂ ਉਹ ਲੋਕਾਂ ਦੀ ਗੱਲ ਕਰਦਾ, ਜਦੋਂ ਉਹ ਪਾਵਰ ਦੇ ਵਿੱਚ ਆ ਜਾਂਦਾ ਤਾਂ ਉਹ ਫਿਰ ਕਹਿਣ ਲੱਗ ਜਾਂਦਾ ਵੀ ਜਿਹੜਾ ਜੇ ਕੋਈ ਆਪਦੇ ਹੱਕ ਦੀ ਗੱਲ ਕਰਦਾ ਤਾਂ ਉਹਦੇ ਲਈ ਉਹ ਗਲਤ ਹੋ ਜਾਂਦੇ ਆ। ਇਹੀ ਭਗਵੰਤ ਮਾਨ ਜਿਹੜਾ ਇਹਨਾਂ ਦੇ ਵੀ ਤੁਸੀਂ ਪੁਰਾਣੀਆਂ ਵੀਡੀਓ ਜਿਹੜੀਆਂ ਕੱਢ ਸਕਦੇ। ਇੱਕ ਬੜਾ ਚੰਗੀ ਗੱਲ ਹੋਈ ਕਿ ਮੈਂ ਅੱਗੇ ਕਹਿੰਦਾ ਹੁੰਦਾ ਵੀ ਬਾਦਲ ਵੀ 5 ਵਾਰੀ ਜਾਂ 4 ਵਾਰੀ ਕਿੰਨੇ ਵਾਰੀ ਮੁੱਖ ਮੰਤਰੀ ਬਣਿਆ ਉਹ ਨਾ ਬਣਦਾ ਜੇਕਰ ਸੋਸ਼ਲ ਮੀਡੀਆ ਪਹਿਲਾਂ ਤੋਂ ਹੀ ਹੁੰਦਾ, ਕਿਉਂਕਿ ਇਹਨਾਂ ਨੂੰ ਲੀਡਰਾਂ ਨੂੰ ਹੁੰਦਾ ਸੀ ਵੀ ਅੱਗੇ ਉਹ ਜ਼ਿਲ੍ਹੇ 'ਚ ਝੂਠ ਮਾਰ ਆਏ ਅਗਲੇ ਦੇ ਵਿੱਚ ਜਾ ਕੇ ਹੋਰ ਮਾਰਤਾ, ਹੁਣ ਸੋਸ਼ਲ ਮੀਡੀਆ ਦੇ ਨਾਲ ਮਤਲਬ ਲਾਈਵ ਆ, ਜੇ ਤੁਸੀਂ ਮੇਰੀ ਰਿਕਾਰਡਿੰਗ ਜਿਹੜੀ ਲਾਈਵ ਕਰ ਰਹੇ ਹੋ ਤਾਂ ਮਤਲਬ ਲੱਖਾਂ ਲੋਕ ਇਹਨੂੰ ਇੱਕੋ ਦਮ ਵੇਖ ਸਕਦੇ ਨੇ। ਇਹੀ ਕਾਰਨ ਆ ਕਿ ਇਹ ਜਦੋਂ ਭਗਵੰਤ ਮਾਨ MP ਹੁੰਦਾ ਸੀ ਜਾਂ ਜਦੋਂ ਇਹ MP ਵੀ ਨਹੀਂ ਹੁੰਦਾ ਸੀ ਉਸ ਤੋਂ ਪਹਿਲਾਂ ਜਿਹੜਾ ਇਹ ਸ਼ੁਰੂ ਤੋਂ ਕਮੇਡੀ ਕਰਦਾ ਰਿਹਾ ਹੈਗਾ, ਇਹ ਮਤਲਬ ਇਹਨਾਂ ਲੀਡਰਾਂ ਨੂੰ ਜਿਹੜਾ ਬਹੁਤ ਭੰਡਦਾ ਰਿਹਾ ਹੈਗਾ ਵੀ ਇਹ ਲੀਡਰ ਨਹੀਂ ਹੁੰਦੇ। ਪਰ ਜਿੱਦੇ ਅਸੀਂ ਭਗਵੰਤ ਮਾਨ ਨਾਲ ਮੀਟਿੰਗ ਜਿਹੜੀ ਕੀਤੀ ਸੀ, ਚਲੋ ਉਹਨਾਂ ਦੇ ਸ਼ਬਦ ਵਰਡਿੰਗ ਜਿਹੜੀ ਉਹ ਬਹੁਤ ਚੰਗੇ ਸੀ, ਵੇਖਣ ਨੂੰ ਤਾਂ ਐਂ ਲੱਗਦਾ ਸੀਗਾ ਵੀ ਉਹ ਸਾਡੀ ਗੱਲ ਹੀ ਕਰ ਰਹੇ ਆ, ਲੋਕਾਂ ਦੀ ਗੱਲ ਹੀ ਕਰ ਰਹੇ ਆ। ਉਹਨਾਂ ਨੇ ਮੰਨਿਆ ਵੀ ਪਾਣੀ ਵਾਕਈ ਪਲਿਊਟ ਹੈਗਾ, ਪਰ ਮਤਲਬ ਅਸੀਂ ਸਾਨੂੰ ਤਾਂ ਆਪਦਾ ਹੱਕ ਅਸੀਂ ਲੈਣ ਗਏ ਸੀ ਨਾ, ਜਿੰਨਾ ਚਿਕਰ ਸਾਨੂੰ ਹੱਕ ਨਹੀਂ ਮਿਲਦਾ ਗਾ ਉਹਨਾਂ ਚਿਕਰ ਅਸੀਂ ਕਹਿ ਦਈਏ ਕਿਵੇਂ ਵੀ ਉਹਨੇ ਵਧੀਆ ਗੱਲ ਕੀਤੀ ਹੈ। ਪਹਿਲਾਂ ਜਦੋਂ ਇਹਦੀਆਂ ਰਿਪੋਰਟਾਂ ਹੁੰਦੀਆਂ ਉਦੋਂ ਤੁਹਾਨੂੰ ਕੋਈ ਨਾਲ ਭਰੋਸੇ 'ਚ ਲਿਆ ਜਾਂ ਕਿਸੇ ਨੂੰ ਸੱਦਿਆ ਪਿੰਡ ਵਾਲੇ ਨੂੰ, ਜਾਂ ਕਿਹਨੇ ਉਹ ਰਿਪੋਰਟਾਂ ਕਿਹਨੇ ਕੀਤੀਆਂ ਜਿਹੜੀਆਂ ਕਹਿੰਦੇ ਰਿਪੋਰਟਾਂ ਓਕੇ ਆ ਗਈਆਂ? ਦੇਖੋ ਜੀ, ਪਹਿਲਾਂ ਜਦੋਂ ਰਿਪੋਰਟਾਂ ਪਹਿਲਾਂ ਤਾਂ ਇਹਨਾਂ ਨੇ 2 ਜੁਲਾਈ ਦੇ ਵਿੱਚ ਜਦੋਂ ਇਹ ਮਸਲਾ ਸਟਾਰਟ ਹੁੰਦਾ ਹੈਗਾ ਅਤੇ ਉਦੋਂ ਤਾਂ ਇਹ ਆਪਦੇ ਤੌਰ 'ਤੇ ਪੋਲਿਊਸ਼ਨ ਕੰਟਰੋਲ ਬੋਰਡ ਪਹਿਲਾਂ ਇਹ ਖਾਨਾ ਪੂਰਤੀ ਵਾਸਤੇ ਰਿਪੋਰਟਾਂ ਕਰਦਾ ਰਹਿੰਦਾ ਸੀ, ਸਾਨੂੰ ਉਹਦਾ ਕੋਈ ਪਤਾ ਨਹੀਂ ਸੀ ਕਰਦਾ ਸੀ ਜਾਂ ਨਹੀਂ ਕਰਦਾ ਸੀ, ਉਹ ਵੀ ਇਹਨਾਂ ਨੇ ਕਲੀਨ ਚਿੱਟ ਦੇ ਤੀ। ਉਸ ਤੋਂ ਬਾਅਦ ਅਸੀਂ ਇੱਕ ਬਾਬਾ ਸੀਚੇਵਾਲ ਜੀ ਨੂੰ ਅਤੇ ਜਸਟਿਸ ਜਸਵੀਰ ਸਿੰਘ ਜੀ ਨੂੰ ਇੱਕ ਮੰਗ ਪੱਤਰ ਦਿੱਤਾ ਸੀ, ਸਾਨੂੰ ਉਮੀਦ ਸੀ ਕਿ ਪਹਿਲੀ ਗੱਲ ਤਾਂ ਸਾਨੂੰ ਮਤਲਬ ਅਸੀਂ NGT ਨੂੰ ਸਮਝ ਕੇ ਦਿੱਤਾ ਸੀ ਉਹਨਾਂ ਨੂੰ ਵੀ ਇਹ NGT ਜਿਹੜਾ ਸਾਡੇ ਟੈਸਟ ਵਗੈਰਾ ਜਿਹੜੇ ਉਹ ਕਰੂਗੀ, ਪਰ ਉਹ ਇੱਕ ਮੋਨੀਟਰਿੰਗ ਕਮੇਟੀ ਸੀ ਜਿਹੜੀ 3 ਮੈਂਬਰ ਸੀ, ਉਹਦੇ ਚੇਅਰਮੈਨ ਜਸਟਿਸ ਜਸਵੀਰ ਸਿੰਘ ਸੀ, ਬਾਬਾ ਜੀ ਮੁੱਖ ਮੈਂਬਰ ਸੀ, ਇੱਕ IAS ਆਫਿਸਰ ਸੀਗਾ। ਉਹ ਉਹਨਾਂ ਦੀ ਮੋਨੀਟਰਿੰਗ ਕਮੇਟੀ ਦੇ ਵਿੱਚ ਪੋਲਿਊਸ਼ਨ ਕੰਟਰੋਲ ਬੋਰਡ ਨੇ 3 ਤਰ੍ਹਾਂ ਦੇ ਸੈਂਪਲ ਜਿਹੜੇ 3 ਲੈਬਾਰਟਰੀਆਂ ਨੂੰ ਭੇਜੇ। ਜਿਹੜਾ ਪੋਲਿਊਸ਼ਨ ਕੰਟਰੋਲ ਬੋਰਡ ਆ ਇਹਨੂੰ ਤਾਂ ਆਪਾਂ 15 ਸਾਲਾਂ ਤੋਂ ਅਸੀਂ ਦੇਖਦੇ ਹਾਂ ਜੀ ਇਹ ਸ਼ੱਕ ਦੇ ਘੇਰੇ 'ਚ ਹੈਗਾ, ਇਹ ਕਦੇ ਵੀ ਜਿਹੜੀਆਂ ਫੈਕਟਰੀਆਂ ਹੈਗੀਆਂ ਜੇ ਇਹਨੇ ਵਧੀਆ ਰੋਲ ਪਹਿਲੇ ਦਿਨ ਤੋਂ ਹੀ ਅਦਾ ਕੀਤਾ ਹੁੰਦਾ ਤਾਂ ਅੱਜ ਸਰਕਾਰ ਨੂੰ ਅਤੇ ਸਾਨੂੰ ਆਹ ਦਿਨ ਨਾ ਦੇਖਣੇ ਪੈਂਦੇ। ਸੋ ਉਹ ਜਿਹੜੇ ਸੈਂਪਲ ਜਿਹੜੇ ਪੋਲਿਊਸ਼ਨ ਕੰਟਰੋਲ ਬੋਰਡ ਨੇ ਭਰੇ ਅਤੇ ਉਹ 3 ਲੈਬਾਰਟਰੀਆਂ ਦੇ ਵਿੱਚ ਉਹਨੂੰ ਕਲੀਨ ਚਿੱਟ ਦੇ ਦਿੱਤੀ ਗਈ। ਅਤੇ ਹਾਲਾਂਕਿ ਤੁਸੀਂ ਵੀ ਦੇਖ ਸਕਦੇ ਹੋ ਸਾਡੇ ਇਲਾਕੇ ਦੇ ਜਿਹੜੇ ਅਨੇਕਾਂ ਬੋਰ ਨੇ ਜਿਹੜੇ ਜਿਨ੍ਹਾਂ ਦੇ ਵਿੱਚੋਂ ਮਤਲਬ ਗੰਦਾ ਪਾਣੀ ਨਿਕਲਦਾ ਜਿਹੜਾ ਦੇਖਣ ਦੇ ਵਿੱਚ ਹੀ ਚੰਗਾ ਨਹੀਂ ਹੈਗਾ ਗਾ, ਅੱਖਾਂ ਨੂੰ ਹੀ ਚੰਗਾ ਨਹੀਂ ਲੱਗਦਾ ਗਾ, ਬਕਾਇਦਾ ਉਹਦੇ 'ਚੋਂ ਕੈਮੀਕਲ ਵਾਲੀ ਜਿਹੜੀ ਸਮੈਲ ਆਉਂਦੀ ਹੈਗੀ ਆ। ਅਤੇ ਪਰ ਉਹਨਾਂ ਨੇ ਜਦੋਂ ਕਲੀਨ ਚਿੱਟ ਦਿੱਤੀ ਅਤੇ ਉਹ ਮਤਲਬ ਹੈ ਤਾਂ ਸੀਗੇ ਅਸੀਂ ਇਹਨਾਂ ਦੇ ਕੋਲੇ ਤਾਂ ਸੀਗੇ, ਪਰ ਬਾਅਦ 'ਚ ਸੈਂਪਲ ਕਿੱਥੇ ਜਾਂਦੇ ਆ ਕਿਵੇਂ ਉਹਦੀ ਟੈਸਟਿੰਗ ਹੁੰਦੀ ਉਹਦੇ ਬਾਰੇ ਤਾਂ ਸਾਨੂੰ ਕੋਈ ਨੌਲੇਜ ਨਹੀਂ। ਜਦੋਂ 10 ਤੋਂ 15 ਦਿਨ ਉਹ ਸੈਂਪਲ ਹੋਇਆ ਨੂੰ ਹੋ ਗਏ ਤਾਂ ਸਾਨੂੰ ਉਦੋਂ ਹੀ ਮਤਲਬ ਐਂ ਲੱਗਦਾ ਸੀਗਾ ਵੀ ਇਹ ਜਿਹੜੇ ਸੈਂਪਲ ਆ ਇਹ ਸਾਡੇ ਪੱਖ 'ਚ ਨਹੀਂ ਆਉਣਗੇ। ਉਹੀ ਗੱਲ ਹੋਈ ਜਦੋਂ 40 ਦਿਨਾਂ ਬਾਅਦ ਸੈਂਪਲ ਆਏ ਸਾਡੇ ਜੀ, 18 ਅਗਸਤ ਨੂੰ ਹੋਏ ਸੀਗੇ ਅਤੇ ਮੈਨੂੰ ਲੱਗਦਾ ਸਾਡੇ ਕੋਲ ਉਹ 21 ਨੂੰ ਤਾਂ DC ਮੈਡਮ ਕੋਲ ਆਈ ਆ, 6-7 ਦਿਨ ਬਾਅਦ ਸਾਡੇ ਕੋਲ ਰਿਪੋਰਟ ਆਈ ਆ। 40 ਦਿਨ ਬਾਅਦ ਜਦੋਂ ਸਾਡੇ ਆਏ ਤਾਂ ਉਹੀ ਗੱਲ ਹੋਈ ਵੀ ਜਿਹੜੇ ਸੈਂਪਲ ਉਹ ਕਹਿੰਦੇ ਸਾਰੇ ਇਹ ਪਾਸ ਹੈਗੇ ਆ, ਅਤੇ ਲੋਕਾਂ ਦੇ ਵਿੱਚ ਉਹ ਚੀਜ਼ ਦਾ ਭਾਰੀ ਰੋਸ ਜਿਹੜਾ ਪਾਇਆ ਗਿਆ ਪਹਿਲੇ ਦਿਨ। ਹੁਣ ਇਹਨਾਂ ਨੇ ਕੀ ਭਰੋਸਾ ਦਿੱਤਾ, ਨਵੀਂ ਕੋਈ ਕਮੇਟੀ ਬਣਾਉਣੀ ਆ, ਦੁਬਾਰੇ ਸੈਂਪਲ ਹੋਣੀ? ਹਾਂ ਬਿਲਕੁਲ ਜੀ, ਇਹਨਾਂ ਨੇ ਹੁਣ ਸਰਕਾਰ ਨੇ ਭਰੋਸਾ ਦਿੱਤਾ ਸੀ 5 ਤਰ੍ਹਾਂ ਦੀਆਂ ਵੱਖ ਵੱਖ ਡਿਪਾਰਟਮੈਂਟਾਂ ਨਾਲ ਸੰਬੰਧਿਤ ਜਿਹੜੀਆਂ ਹੈਗੀਆਂ ਕਮੇਟੀਆਂ ਬਣਾ ਦਿੰਦੇ ਆ, ਉਹਦੇ ਵਿੱਚ ਕੁਛ ਜਿਹੜੇ ਸਾਡੇ ਇਲਾਕੇ ਦੇ ਮੈਂਬਰ ਹੋਣਗੇ। ਮੀਟਿੰਗ ਸਰਪੰਚ ਸਾਹਿਬ ਹੋਣਾਂ ਦੀ ਪਹਿਲਾਂ ਹੋਈ ਸੀਗੀ, ਇਹਨਾਂ ਦੇ ਵਿੱਚ 5 ਮੈਂਬਰ ਸਾਡੇ ਹੋਣਗੇ, 3 ਮੈਂਬਰ ਉਹਨਾਂ ਦੇ ਹੋਣਗੇ, 8-8 ਮੈਂਬਰ ਇੱਕ ਕਮੇਟੀ ਦੇ ਵਿੱਚ ਹੋਣਗੇ, ਅਤੇ 5 ਕਮੇਟੀਆਂ ਜਿਹੜੀਆਂ ਉਹ ਵੱਖ ਵੱਖ ਤਰ੍ਹਾਂ ਨਾਲ ਜਿਹੜੀ ਜਾਂਚ ਉਹ ਕਰਨਗੀਆਂ। ਅਤੇ ਹੁਣ ਤਾਂ ਇਹੀ ਉਮੀਦ ਕੀਤੀ ਜਾ ਸਕਦੀ ਹੈ ਵੀ ਇਹ ਸਰਕਾਰ ਜਿਹੜੀ ਆ ਇਹ ਆਪਦੇ ਜਿਹੜੀ ਮਤਲਬ ਸਹੀ ਤਰ੍ਹਾਂ ਨਾਲ ਜਾਂਚ ਜਿਹੜੀ ਹੋਵੇ ਅਤੇ ਆਜੂਗੀ। ਪਰ ਜੇ ਕਾਨੂੰਨ ਮਤਲਬ ਸਾਰੇ ਦੇਖਣੇ ਹੋਣ ਪੱਖ ਜਿਹੜੇ ਫੈਕਟਰੀ ਦੇ, ਅਤੇ ਇਹ ਮੈਨੂੰ ਲੱਗਦਾ ਵੀ ਇੱਕ ਵੀ ਸ਼ਰਤ ਜਿਹੜੀ ਉਹਨੂੰ ਪੂਰੀ ਨਹੀਂ ਕਰਦੀ ਹੈਗੀ ਸਾਰੀਆਂ ਗੱਲਾਂ। ਇੱਥੋਂ ਤੱਕ ਮੈਂ ਇੱਕ ਤੁਹਾਨੂੰ ਛੋਟੀ ਜੀ ਐਗਜ਼ਾਮਪਲ ਦਿੰਦਾ ਕਿ ਕਹਿੰਦੇ ਇੱਥੇ ਪਾਣੀ ਨੂੰ ਮਤਲਬ ਸਾਫ਼ ਕਰਨ ਵਾਸਤੇ ਜਿਹੜਾ ਪਾਣੀ, ਚਲੋ ਇਹ ਸਾਫ਼ ਤਾਂ ਕਰਦੇ ਨਹੀਂ ਹੈਗੇ ਪਰ ਜਿੰਨੀ ਵੀ ਖਾਨਾ ਪੂਰਤੀ ਕਰਦੇ ਹੈਗੇ ਉਹਦੇ ਵਿੱਚ ਯੂਰੀਆ ਕੁਛ ਪੈਂਦੀ ਹੈਗੀ ਆ। ਜਿਹੜੀ ਯੂਰੀਆ ਜੇ ਤਾਂ ਕੋਈ ਜ਼ਿਮੀਂਦਾਰ ਆਪਦੇ ਵਾਸਤੇ ਲੈਂਦਾ, ਖੇਤ ਵਾਸਤੇ ਲੈਂਦਾ, ਤਾਂ ਉਹ ਸਬਸਿਡੀ 'ਤੇ ਮਿਲਦੀ ਹੈ, 267 ਜਾਂ 268 ਰੁਪਏ ਦਾ ਗੱਟਾ। ਅਤੇ ਜੇ ਮੰਨ ਲਓ ਕੋਈ ਵੈਸੇ ਇੰਡਸਟਰੀਅਲ ਇਹ ਯੂਰੀਆ ਨੂੰ ਲੈਣਾ ਚਾਹੁੰਦਾ ਤਾਂ ਉਹਨੂੰ ਬਿਨਾਂ ਸਬਸਿਡੀ ਤੋਂ ਮਿਲਦੀ ਹੈ, ਜਿਵੇਂ ਘਰੇਲੂ ਗੈਸ ਆਪਾਂ ਨੂੰ ਵੈਸੇ ਫ੍ਰੀ ਮਿਲਦੀ ਹੈ, ਘਰੇਲੂ
गै सबसिडी वाली मिलती है, तो जे कोई उन्होंने मतलब होर कोई होटल वाला वरतदा तो उन्होंने महंगी मिलती है वो गैस। उवें कहिंदे बकायदा जो लंबे समय तो जी हो रही है, तो यदि वाइफ जी डी मल्होत्रे की हैगी डिंपी मल्होत्रा वो नाते कहिंदे सबसिडी वाली जी यूरिया हमेशा ही यह वरती जाती है। मतलब यहोजी बहुत समस्या, जे यदा पूरी टोटल तौर पर जाँच करनी हो तो एक भी शर्त जी है पूरी नहीं करती हैगी फैक्टरी। हुण आखिरी गल ये भीरे भी जे मान लो रिपोर्टा होणगा ओके आ जाणगा फिर उही महकमे ने करनगा, तो जे रिपोर्टा ओके आ जाणगा फिर तुसीं धरना चक लोगे कह दोगे भी फैक्टरी सही सी यार असीं तां धरना एवें लाई बैठे। देखो जे तो जाँच नीत नाल हुंदी आ, जे तो सरकार नीत नाल हरेक काम करती आ फिर तो मतलब नहीं भी एक भी चीज़ नूं ये पूरी कर पैण, क्योंकि साडे कोले बकायदा इहदे लखां सबूत पए ने। पबलिक हेयरिंग जिहड़ी 2016 दे विच होई आ उह 30 तों लैके 40 60 किलोमीटर दूर दे लोकां दी पबलिक हेयरिंग उहदे विच सैण ने, उह चीज़ जे दुबारा इहदा एनालिसिस हो जाए टोटल फैक्टरी का जिन्ने भी कागज़ पत्र इन्होंने लाए ने, कोई पंचायतों के मते नहीं है साढ़े जोड़ा इन्होंने नवा एडा व्डा प्लांट लाया है, वो अकॉर्डिंग तो यह जमा ही मतलब करते ही नहीं गए। बाकी लोगों को जे मान लो फिर भी मान लो मैं थोड़ी गलते भी आ जाता भी जो तुम कह दौ भी ऐ हो जाता, जे आप मान लीए किसी 1% गल के तो फिर लोग संघर्ष तो करना जानते ही है जी। मोदी भी कहता कानून बहुत वधिया है, उमें डटे हुए हैं, ये पहले तो ही कही जाते हैं कि पानी साफ आ साफ आ, फिर हुण तक जिवें डटे हुए ऐ डटे रहेंगे जिन्ना चिर फैक्टरी नहीं बंद होंगी। दो गल्लां लोग आम कमेंट करते हैं जिहड़े हजे भी आम आदमी पार्टी दे आ भगत, चाहे तुसीं सरकार विरोधी नहीं तुसीं तां उहदा हक लैण लई बैठे हो, वो कहिंदे इक तां इन्ने लंबे समय तो यह फैक्टरी लगी आ हुण आम आदमी दी सरकार आ दिल्लों आके इत्थे बह गए आम दी सरकार करके बैठे आ, दूजा कहिंदे इक पासे रुजगार मंगदे आ दूजे पासे फैक्टरियां बंद कराउंदे, वो लोकां नूं की कहना चाहुंदे? मैं उही सर बेनती करदा जी, पानी तों बिना जिंदगी जिहड़ी संभव नहीं हैगी गी। जे इक पासे तुहानूं मतलब कह दईए वी मैं तुहानूं पैसे दे दिंदा ते इक पासे तुहाडे पंज जिहड़े घर दे मैंबर आ उहनां नूं कैंसर कर दिंदा ते फिर वेख लो तुसीं किहड़ी चीज़ नूं मतलब अहमियत दिओगे ज़्यादा। सो मैं उहनां नूं बेनती करदा वी किसे दे अन्ने भगत ना बणो, पानी जिहड़ा उह मुढ़ली लोड़ हैगी आ, पानी तों बिना जीवन जिहड़ा बिल्कुल भी संभव नहीं हैगा गा। असीं जिहड़े देखो असीं कोई पोलीटिकल लोग थोड़ी हैगे आ, असीं तां आपदे काम कार छड्ड के इत्थे जिन्ने भी लोग आउंदे ने किन्ना मैनूं लगदा जदों दा मोर्चा चलदा होणा लखां रुपया इत्थे खर्चा हो गया होगा, किसे कोले ना तां टाइम हैगा ना ही कोई वाधू पैसा हैगा जी, ना ही कोई असीं कोई पोलीटिकल लोग इत्थे आके बैठे हैगे आ, इह तां आम लोग जिहड़े आ पिंडां दे मतलब उह पाणी दी लड़ाई जिहड़ी सरकारां नूं मतलब कि जिहड़े हक निभाउणे चाहीदे सीगे उह लड़ाई जिहड़ी आम लोग जिहड़े लड़ रहे हैगे आ, जिहड़े भरा इहो जिहे मतलब बिना जानकारी तो कोई इहो जिहे कमेंट जां करदे ने उहनां नूं इस गल ते बहुत सोच लैना चाहिए। जिहड़ियां इह जमीनां दी फर्द मंगा ली सी कहिंदे ते ओ थोनू की कहिंदे सी वी इह कुरक करके पैसे इहनूं फैक्टरी वाले नूं देणे? बिल्कुल जी, जिहड़ा जज सीगा उहने मतलब इह किहा सीगा कि जिहड़े पैसे भी पहली गल तां सरकार जिहड़ी सी जदों उहनूं 5 करोड़ रुपया जुर्माना पाया सी उस तों बाद 15 करोड़ पाया सीगा, तो उहनूं डबल बेंच ते इस चीज़ नूं चैलेंज करना चाहीदा सीगा, क्योंकि इह जिहड़ा बंदा इह लोकां दी जिंदगी नाल खिलवाड़ कर रिहा, उल्टा सगां दी तुसीं सरकार नूं जिहड़े ओह पैसे देण नूं कही जांदे हो। फिर जज इस गल ते आ गया जदों मतलब सरकार ने ओह पैसे चुप चपी ते भर दित्ते, तो स जज ने यह गल बोली कि जिहड़े पैसे आ ये सरकार के खाते चो नहीं दिते जाणगे, जिहड़े लोग उत्ते मोर्चे दे विच जांदे ने जां जिहड़े आगू ने उहनां तों इह पैसे जिहड़े लै जाणगे, तो वह लोगों दीआं फरदां जिहड़ियां हैगियां सीगियां जमीन जायदादां जिहड़ियां जिहदे नां भी कुछ चीज़ सी उहनूं मतलब कि उहदी जानकारी जिहड़ी सारी सरकार ने जज नूं पिछली 20 तरीक नूं जिहड़ी उह दे दित्ती सीगी, पर लोग इस गल तों डरदे नहीं हैगे जी सारे कि ये सारे पंजाब दीआं जिहड़ियां जमीनां उहनां नूं कुरक करके कि इहनूं मल्होत्रे नूं दे सकदे आ, लोग इस गल तों डरदे नहीं हैगे, असीं कोई गलत काम नहीं कीता, असीं तां पाणी दी लड़ाई लड़ रहे हाँ तो वह असीं इदां ही लड़दे रहांगे जदों तक जिंदा नहीं लगता है। फैक्टरी बंद नहीं होंदी, जारी रहूगा। बिल्कुल सरपंच साहब देणगे जवाब तो। अच्छा सरपंच साहब, ये जिहड़ा धरना तां लंबे समय तो भगवंत मान ने की कहा, तुहानूं कोई भरोसा दिता? पहला वो कहिंदा हुंदा सी भी यार मोदी धक्का कर रहा है, किसान ठंड च बैठे, इत्थे भी ठंड च ही बैठे। मैं जी तुहानूं पहला तो सारी गल दसदा, मैं साबका सरपंच पिंड मनसूरवाल कलां तो हाँ जी, मैं 8 तो लैके 13 तक सरपंच रहा, यह फैक्टरी लगी 6 साल की, तो 9 साल के विच इन्होंने इधर दरख्तों के पानी छड़ता है जिहड़ा अपना मिल का जंगल आई वो असी पर उदो आए थे जी, रोज आके इन्हों का भन तोड़ भी वाहवा की सी, असी वह घेरा बंद कर गए, फिर ये सेम नाले च पानी पाउन बहुत जोर लेंदे रहे, हर कहीला मेरे ना वरत्या उन्होंने, मैं क्या भी ये गल नहीं होनी गई, असं पानी नहीं पैन देना, असं आपका पानी खराब नहीं करना, क्योंकि साड़िया नाल जमीन लगदियाँ सारिया जमीन, इन्होंने जी इन्ने हथ कंडे वरते जिहड़े नाल जमीन वाले आ जी उन्होंने पानी छड़ दें,
ਅੱਛਾ ਜੀ ਪਾਣੀ ਗੰਦਾ ਛੱਡ ਕੇ ਜਦੋਂ ਕੋਈ ਜਾਂਦਾ ਸੀਗਾ ਉਦੋਂ ਕਹਿੰਦੇ ਕਿ ਬਾਹਲੀ ਗੱਲ ਆ ਤੂੰ ਮੁਆਜ਼ਵਾ ਲੈ ਲਓ ਯਾਰ ਸਾਥੋਂ ਟੁੱਟ ਗਿਆ ਦੋ ਵਾਰੀ ਫਸਲ ਜਿਹਦੀ ਮਰ ਜਾਂਦੀ ਸੀ ਇਹ ਕੀ ਦਿੰਦਾ ਜੀ 5-10 ਹਜ਼ਾਰ ਫਸਲ ਅਗਲੇ 50 ਹਜ਼ਾਰ ਦੀ ਮਰ ਜਾਂਦੀ ਸੀ ਖੀਰ ਨੂੰ ਅਗਲਾ ਜ਼ਮੀਨ ਹੀ ਛੱਡ ਜਾਂਦਾ ਸੀ ਇਹਨਾਂ ਨੇ ਜ਼ਮੀਨ ਸਾਰੀ ਲਈ ਇਸ ਤਰੀਕੇ ਨਾਲ ਕਿੰਨੀ ਜ਼ਮੀਨ ਹੋਊ ਜਿਹੜੀ ਇਹਨਾਂ ਨੇ ਖਰੀਦੀ ਹੁਣ ਤੀਕਦਾ ਜੀ ਹੁਣ ਤਾਂ 60 ਕਿੱਲੇ ਵਾਂਗੂ ਬਣਾਈ ਖੜੇ ਹੁਣ ਮੈਨੂੰ ਲੱਗਦਾ ਇੱਥੇ ਹਾਂ ਪਹਿਲਾਂ ਕਿੰਨੇ ਖਰੀਦੇ ਸੀ ਪਹਿਲਾਂ ਇਹਨਾਂ ਨੇ ਇੱਥੇ ਲਏ ਸੀ 23 ਕਿੱਲੇ ਜੀ ਅੱਛਾ ਹਾਂਜੀ ਠੀਕ ਹੈ ਪਹਿਲਾਂ 23 ਕਿੱਲੇ ਲਏ ਗਏ ਫਿਰ ਬਾਅਦ ਦੇ ਵਿੱਚ ਤਾਂ ਜਿਵੇਂ ਜਿਵੇਂ ਲੋਕਾਂ ਨੂੰ ਤੰਗ ਕਰੀ ਗਏ ਇੱਥੇ ਨਾਲ ਘਰ ਸੀਗੇ ਉਹ ਵੀ ਤੰਗ ਹੋਏ ਉਹ ਵੀ ਛੱਡ ਕੇ ਚਲੇ ਗਏ ਲੋਕੀ ਹੌਲੀ ਹੌਲੀ ਫਿਰ ਟਾਲਣ ਲੱਗ ਪਏ ਵੀ ਅਤੇ ਹੌਲੀ ਹੌਲੀ ਜ਼ਮੀਨਾਂ ਦੇ ਗਏ ਲੋਕ ਅੱਛਾ ਹਾਂਜੀ ਇਹ ਯਾਨੀ ਕਿ ਉਦੋਂ ਇਹ ਸੀਗਾ ਵੀ ਸਾਡਾ ਏਕਾ ਹੈ ਨਹੀਂ ਸੀ ਪਰ ਅਸੀਂ ਰੌਲਾ ਉਦੋਂ ਤੋਂ ਪਾ ਰਹੇ ਹਾਂ ਵੀ ਇਹਨੇ ਆਪਾਂ ਨੂੰ ਕੋਈ ਦੇਣਾ ਨਹੀਂ ਗਾ ਇਹਨੇ ਆਪਣਾ ਸਭ ਕੁਝ ਖੋਣਾ ਹੀ ਆ ਉਹ ਗੱਲ ਜਿਹੜੀ ਅੱਜ ਸਾਬਤ ਹੋਈ ਆ ਉਦੋਂ ਜਦੋਂ ਸ਼ਰਾਬ ਫੈਕਟਰੀ ਦੀ ਗੱਲ ਹੋਈ ਹੋਣੀ ਹੈ ਵੀ ਸ਼ਰਾਬ ਫੈਕਟਰੀ ਲੱਗਣੀ ਹੈ ਆਪਣੇ ਤਾਂ ਸਿੱਖ ਧਰਮ ਨੂੰ ਮੰਨ ਗਿਆ ਜੀ ਸ਼ਰਾਬ ਫੈਕਟਰੀ ਦਾ ਕਿਸੇ ਨੂੰ ਪਤਾ ਹੀ ਨਹੀਂ ਸੀਗਾ ਉਹ ਆਉਂਦੇ ਸੀ ਅਸੀਂ ਫੈਕਟਰੀ ਲਾਉਣੀ ਹੈ ਸ਼ਰਾਬ ਦਾ ਕਿਸੇ ਨੇ ਉਦੋਂ ਨਾਂ ਹੀ ਨਹੀਂ ਲਿਆ ਗਿਆ ਲੋਕਾਂ ਨੂੰ ਇਸ ਗੱਲ ਦਾ ਪਤਾ ਹੀ ਬਾਅਦ 'ਚ ਲੱਗਾ ਜਦੋਂ ਚੱਲਣ ਲੱਗਾ ਅੱਛਾ ਜੀ ਪਹਿਲਾਂ ਲੋਕਾਂ ਨੂੰ ਇਸ ਗੱਲ ਦਾ ਨਹੀਂ ਸੀਗਾ ਵੀ ਸੱਚ ਦੱਸਿਓ ਰੁਜ਼ਗਾਰ ਕਿੰਨਾ ਕੁ ਮਿਲਿਆ ਇੱਥੇ ਲੋਕਾਂ ਨੂੰ ਬਾਈ ਰੁਜ਼ਗਾਰ ਮਿਲਿਆ ਬੰਨਿਆਂ ਨੂੰ ਜਿਹਨੇ 50 ਹਜ਼ਾਰ ਤਨਖਾਹ ਆਪਾਂ ਨੂੰ ਤਾਂ 10 ਹਜ਼ਾਰ ਦਿੰਦੇ ਆ ਅੱਛਾ ਜਿਹੜੇ ਨੇੜੇ ਦੇ ਪਿੰਡ ਵਾਲਿਆਂ ਨੂੰ 10-20 ਹਜ਼ਾਰ ਜਿਹੜਾ ਕੋਈ ਮਾੜਾ ਮੋਟਾ ਕੋਈ ਗੱਲ ਕਰਦਾ ਦੱਸ ਪੈਂਦਾ ਵੀ ਕਦੇ ਜੂਨੀਅਰ ਬਣਾਊਗਾ ਜਾਂ ਕੋਸਾ ਨੂੰ ਜਾ ਕੇ ਬਾਹਰ ਮਰੀ ਜਾਂਦੇ ਆ ਇਹਨਾਂ ਨੇ ਰੁਜ਼ਗਾਰ ਦਿੱਤਾ ਕਿਹਨੂੰ ਆ ਇੱਥੇ ਨੇੜੇ ਤੇੜੇ ਜਿੰਨੇ ਹੈਗੇ 10-20 ਹਜ਼ਾਰ ਵਾਲੇ ਆ ਜੇ ਕੋਈ ਭਈਆ ਆਉਂਦਾ ਹੀ ਪਾਸਿਓ ਉਹਨੂੰ 60 ਹਜ਼ਾਰ ਵੀ ਮਿਲ ਜਾਂਦਾ ਸੀਗਾ 50 ਵੀ ਮਿਲ ਜਾਂਦਾ ਸੀਗਾ ਆਪਣੇ ਮੁੰਡਿਆਂ ਦੇ ਉੱਤੇ ਇਹਨਾਂ ਨੇ ਭਈਏ ਲਾਏ ਹੋਏ ਸੀਗੇ ਸਾਰੇ ਉਹਨਾਂ ਦਾ ਵੀ ਸ਼ੋਸ਼ਣ ਹੋ ਰਿਹਾ ਸੀਗਾ ਜਿਹੜਾ ਬੰਦਾ ਕੋਈ ਜੂਨੀਅਰ ਦਾ ਨਾਂ ਲੈਂਦਾ ਉਹਨੂੰ ਚੱਕ ਕੇ ਬਾਹਰ ਮਾਰਦੇ ਸੀਗੇ ਇਹਨਾਂ ਨੇ ਹੁਣ ਤੀਕ ਰਾਜ ਹੀ ਇਸ ਗੱਲ 'ਚ ਕੀਤਾ ਜੀ ਤੇ ਹੁਣ ਸਰਪੰਚ ਸਾਹਿਬ ਜੋ ਭਗਵੰਤ ਮਾਨ ਨਾਲ ਗੱਲ ਹੋਈ ਤੁਹਾਨੂੰ ਆਹ ਜਾਗੀ ਵੀ ਬਹੁਤ ਸੁਣਦਾ ਉਹ ਲੋਕਾਂ ਮੈਂ ਤੁਹਾਨੂੰ ਦੱਸਦਾ ਜੀ ਗੱਲ ਉਸ ਤੋਂ ਬਾਅਦ ਸਾਡੇ ਪਸ਼ੂ ਮਰੇ ਜੀ 70 ਪਸ਼ੂ ਸਾਡੇ ਮਰੇ ਉਦੋਂ ਜੋ ਅਸੀਂ ਇਹਨਾਂ ਨੂੰ ਕਿਹਾ ਵੀ ਸਾਡੇ ਤੁਸੀਂ ਪਸ਼ੂ ਮਾਰਤੇ ਆ ਉਦੋਂ ਵੀ ਸਾਡਾ ਸੰਘਰਸ਼ ਚੱਲਣਾ ਸੀਗਾ ਧਰਨਾ ਲਾਉਣ ਲੱਗੇ ਸੀਗੇ ਪਰ ਜਿੰਨਾ ਘਰਾਂ ਦੇ ਪਸ਼ੂ ਮਰੇ ਸੀ ਉਹ ਕਹਿੰਦੇ ਵੀ ਸਾਨੂੰ ਪੈਸੇ ਮਿਲਦੇ ਯਾਰ ਤੁਸੀਂ ਰੌਲਾ ਪਾਉਣੇ ਸਾਡਾ ਅਸੀਂ 70 ਘਰਾਂ ਦੇ ਪਸ਼ੂ ਸੱਤੂ 70 ਘਰਾਂ ਦੇ ਸਾਡੇ ਪਿੰਡ 'ਚ ਪਸ਼ੂ ਮਰੇ ਆ ਜੀ ਉਹ ਫਿਰ ਇਹਨਾਂ ਨੇ ਪੈਸੇ ਦਿੱਤੇ ਜੀ ਗਾਂ ਦਾ ਮੈਨਾਂ 'ਚ 20 ਕੁ ਦਿੱਤਾ ਦੂਜਾ 35 ਕੁ ਦਿੱਤਾ ਸੀਗਾ ਬੱਕਰੀਆਂ ਮਰੀਆਂ ਸੀ ਕੁਛ ਉਹਨਾਂ ਨੂੰ 5-5 ਹਜ਼ਾਰ ਕਰਕੇ ਐਂ ਇਹਨਾਂ ਨੇ ਆਪਦੇ ਚੈੱਕ ਦਿੱਤੇ ਆ ਫੈਕਟਰੀ ਦੇ ਸਪੈਸ਼ਲ ਜਿਹੜਾ ਸਾਡੇ ਕੋਲ ਪ੍ਰੂਫ ਪਏ ਆ ਜਿਹੜੇ ਕਹਿੰਦੇ ਆ ਵੀ ਨਹੀਂ ਕੀਤਾ ਸਾਰੇ ਪੈਸੇ ਇਹਨਾਂ ਨੇ ਦਿੱਤੇ ਸੀਗੇ ਜੇ ਨੁਕਸਾਨ ਨਹੀਂ ਹੋਇਆ ਤਾਂ ਫਿਰ ਇਹਨਾਂ ਨੇ ਪੈਸੇ ਕਾਹ ਦਿੱਤੇ ਆ ਠੀਕ ਹੈ ਨਾ ਜੀ ਬਾਕੀ ਦੂਜੇ ਨੰਬਰ 'ਤੇ ਜਿਹੜਾ ਭਗਵੰਤ ਮਾਨ ਦਾ ਕਹਿੰਦੇ ਆ ਜੀ ਤੁਹਾਨੂੰ ਪਤਾ ਗੱਲਾਂ 'ਚ ਉਹਨੇ ਬਾਰੇ ਸਾਨੂੰ ਆਉਣੇ ਨਹੀਂ ਦੇਣਾ ਸੀਗਾ ਠੀਕ ਹੈ ਨਹੀਂ ਗੱਲਾਂ 'ਚ ਉਹਨੇ ਸਾਰਾ ਕੁਝ ਮੰਨ ਵੀ ਲਿਆ ਸੀਗਾ ਵੀ ਮੈਂ ਕਮੇਟੀਆਂ ਬਣਾ ਦੂੰਗਾ ਪਰ ਅਸੀਂ ਉੱਥੇ ਹੀ ਇਹਨਾਂ ਨੂੰ ਕਹਿ ਕੇ ਆਏ ਸੀਗੇ ਵੀ ਜੇ ਸਾਡੀ ਜਨਤਾ ਅਸੀਂ ਜਨਤਾ ਦੇ ਵਿੱਚ ਜਾ ਕੇ ਫੈਸਲਾ ਰੱਖਣਾ ਜੇ ਜਨਤਾ ਨੇ ਕਿਹਾ ਤਾਂ ਅਸੀਂ ਇਹ ਮਨਜ਼ੂਰ ਕਰਾਂਗੇ ਜੇ ਜਨਤਾ ਨੇ ਕਿਹਾ ਨਹੀਂ ਤਾਂ ਫਿਰ ਅਸੀਂ ਮਨਜ਼ੂਰ ਨਹੀਂ ਕਰ ਸਕਦੇ ਕਿਉਂਕਿ ਸਾਡੇ ਮੋਰਚੇ ਦਾ ਅਸੂਲ ਆ ਅਸੀਂ ਹਰ ਗੱਲ ਜਨਤਾ ਨੂੰ ਪੁੱਛ ਕੇ ਕਰਦੇ ਹਾਂ ਬਿਲਕੁਲ ਠੀਕ ਹੈ ਕਮੇਟੀ ਦੀ ਆਪਦੀ ਕੋਈ ਮਰਜ਼ੀ ਨਹੀਂ ਕਮੇਟੀ ਨੂੰ ਜੋ ਕਹਿੰਦੀ ਉਹ ਹੋ ਰਿਹਾ ਜਨਤਾ ਤੋਂ ਪਹਿਲਾਂ ਮਨਜ਼ੂਰੀ ਲਈ ਜਾਂਦੀ ਹੈ ਕਿਉਂਕਿ ਤਾਂ ਹੀ ਇਹਦਾ ਨਾਂ ਸਾਂਝਾ ਮੋਰਚਾ ਰੱਖਿਆ ਹਰ ਇੱਕ ਬੰਦਾ ਇਹਦੇ ਵਿੱਚ ਗੱਲ ਕਰ ਸਕਦਾ ਤੇ ਜਿਹੜੀ ਮਿਲ ਸੀ ਕਹਿੰਦੇ ਉੱਥੇ ਵੀ ਦਰਖਤ ਬਹੁਤ ਸੁੱਕ ਗਏ ਸਰ ਆ ਜੀ ਮਗਰਲੇ ਪਾਸੇ ਮਿਲ ਸੀ ਉਦੋਂ ਅਸੀਂ ਵਿਰੋਧ ਕੀਤਾ ਸੀਗਾ ਜੀ ਅੱਛਾ ਜੀ ਹਾਂ ਉਦੋਂ ਅਸੀਂ ਵਿਰੋਧ ਕੀਤਾ ਸੀਗਾ ਸਾਰੇ ਦਰਖਤ ਸੁੱਕੇ ਹੁਣ ਜਾ ਕੇ ਵੇਖ ਲਓ ਤੁਸੀਂ ਜਾ ਕੇ ਵੇਖ ਸਕਦੇ ਆ ਧਰਤੀ ਕਾਲੀ ਹੋਈ ਵੀ ਆ ਉਹ ਅੱਛਾ ਜੀ ਹਾਂ ਨਾਲੇ ਸਾਲ ਰੋਲਾ 10 ਸਾਲ ਤੋਂ ਉੱਤੇ ਹੋ ਗਿਆ ਜਾ ਕੇ ਵੇਖ ਲਓ ਤੁਸੀਂ ਧਰਤੀ ਉਹ ਕਾਲੀ ਹੈ ਵੇਖ ਸਕਦੇ ਜਾ ਕੇ ਜੇ ਉਹ ਤਾਂ ਠੀਕ ਆ ਵੀ ਜੇ ਹੁਣ ਲੈਬੋਰਟਰੀ ਵਾਲੇ ਦੂਜਾ ਸੱਚਾ ਕਰਨਗੇ ਉਹਨੂੰ ਤਾਂ ਗੱਲ ਵੱਖਰੀ ਆ ਪਰ ਤੁਸੀਂ ਆਪ ਜਿਹੜਾ ਤੁਹਾਨੂੰ ਦਿਸੀ ਜਾਂਦੀ ਚੀਜ਼ ਫਿਰ ਅਸੀਂ ਇਹ ਕਹਿੰਦੇ ਹਾਂ 10 ਦਿਨ ਆ ਕੇ ਪਾਣੀ ਪੀ ਕੇ ਵੇਖ ਲਓ ਜਿਹੜਾ ਬੰਦਾ ਕਹਿੰਦਾ ਸਹੀ ਆ ਉਹ 10 ਦਿਨ ਆਵੇ ਸਾਰਾ ਖਰਚਾ ਪਾਣੀ ਅਸੀਂ ਦੇਵਾਂਗੇ ਸਾਡਾ ਪਾਣੀ ਪੀ ਕੇ ਵੇਖ ਲੈਣ ਬੰਦੇ ਦੇ ਸਰੀਰ ਨਾਲ ਤਾਂ ਕੋਈ ਵੱਡੀ ਨਹੀਂ ਗੀ ਲੈਬੋਰਟਰੀ ਲੈਬੋਰਟਰੀ ਨੇ ਤਾਂ ਆਪਣੀਆਂ ਬਣਾਈਆਂ ਬਿਲਕੁਲ ਜਦੋਂ ਆਪਾਂ ਖਾਵਾਂ ਪੀਵਾਂਗੇ ਆਪਾਂ ਨੂੰ ਉਦੋਂ ਪਤਾ ਲੱਗ ਜਾਣਾ ਸਾਡੇ ਤਾਂ ਜਿਹੜਾ ਪਾਣੀ ਪਸ਼ੂਆਂ ਨੂੰ ਇੰਨਾ ਨੁਕਸਾਨ ਦੇ ਸਕਦਾ ਬੰਦਿਆਂ ਨੂੰ ਕਿਵੇਂ ਦੇ ਆ ਜੀ ਮੇਰਾ ਸਗਾ ਮਾਸੜ ਜੀ ਆ ਮੁੰਡੇ ਦਾ ਪਿਓ ਅਜੇ ਪਰਸੋਂ ਸੰਸਕਾਰ ਕਰਕੇ ਡੇ ਜੀ ਅੱਛਾ ਜੀ ਗਲ ਦਾ ਕੈਂਸਰ ਸੀਗਾ ਵਿਚਾਰੇ ਰੋਟੀ ਵੀ ਨਹੀਂ ਲੰਘੀ ਗਈ ਇੰਨਾ ਕੁ ਸਾਡੇ ਪਿੰਡ ਦੇ ਵਿੱਚ ਕੈਂਸਰ ਆ ਤੁਸੀਂ ਛੱਡ ਹੀ ਦਿਓ ਗੱਲਾਂ ਅੱਛਾ ਤੇ ਇਹ ਜਦੋਂ ਗੱਲ ਕਰਦਾ ਪ੍ਰਸ਼ਾਸਨ ਵੀ ਨਹੀਂ ਨਾਰਮਲ ਆ ਸਾਰਾ ਕੁਝ ਵੀ ਨਾਰਮਲ ਹੋਵੇ ਤਾਂ ਸਾਡਾ ਜੀ ਕਰਦਾ ਜੀ ਠੰਡ 'ਚ ਬਹਿਣ ਨੂੰ ਗਰਮੀਆਂ ਅਸੀਂ ਕੱਟੀਆਂ ਇੱਥੇ ਲਾਇਸੈਂਸ ਅਸੀਂ ਆਪਦੇ ਕੈਂਸਰ ਕਰਾ ਲਏ ਜ਼ਮੀਨਾਂ ਦੇ ਉੱਤੇ ਲਾਲ ਲਕੀਰਾਂ ਮਰਾ ਲਈਆਂ ਅਸੀਂ ਐਵੇਂ ਬੈਠੇ ਸਾਨੂੰ ਵੀ ਪਤਾ ਜ਼ਮੀਨ ਸਾਨੂੰ ਚਾਹੀਦੀ ਆ ਪਰ ਸਾਡੀ ਮਜਬੂਰੀ ਆ ਇਹ ਕਿਉਂਕਿ ਜੇ ਬੰਦ ਨਹੀਂ ਹੁੰਦੀ ਤਾਂ ਫਿਰ ਅਸੀਂ ਉਹ ਪਾਣੀ ਸੰਸ ਜਿਹੜੇ ਸਰਪੰਚ ਸਾਹਿਬ ਕੈਂਸਲ ਕੀਤਾ ਇੱਥੇ ਰਫਲਾਂ ਜਾਂ ਕੋਈ ਇੱਥੇ ਨਹੀਂ ਲੈ ਕੇ ਆਏ ਸੀ ਤੁਸੀਂ ਨਹੀਂ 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 ਕੁਛ ਨਹੀਂ ਜੀ ਅੱਜ ਤੀਕ ਨਹੀਂ ਅੱਜ ਤੀਕ ਇਹਦਾ ਰੋੜਾ ਵੀ ਨਹੀਂ ਮਾਰਿਆ ਅੱਛਾ ਜੀ ਡਲੀ ਵੀ ਨਹੀਂ ਮਾਰੀ ਗਈ ਫੈਕਟਰੀ ਦੇ ਨਾਲ ਵੀ ਨਹੀਂ ਲੱਗਾ ਕੋਈ ਇਹੋ ਤਾਂ ਕਾਰਨ ਦੂਜੇ ਨੰਬਰ ਤੇ ਸਾਡੇ ਦੂਜਾ ਲਾਇਸੈਂਸ ਕਰੋ ਜੀ ਤੀਜੇ ਨੰਬਰ ਤੇ ਜਿਹੜੇ ਮੁੰਡੇ ਦੇ ਕੇਸ ਬਣਾਏ ਉਹ ਵਾਪਸ ਲਓ ਅਸੀਂ ਇਹ ਸਾਰੀਆਂ ਮੰਗਾਂ ਸਰਪੰਚ ਸਾਹਿਬ ਕੇਸ ਬਣਾਏ ਆ
ਹਰਾਸਮੈਂਟ ਕੀਤੀ ਹੈ ਜੀ, ਹੋਰ ਗੱਲ ਕੀ ਆ, ਮਤਲਬ ਕਿ ਉੱਥੇ ਲੋਕ ਨਾ ਆਉਣ ਕਾਰਨ ਤਾਂ ਇਹ ਹੋਈ ਆ, ਖਿਡਾਉਣਾ ਚਾਹੁੰਦੇ ਸੀ, ਖਿਡਾਉਣਾ ਚਾਹੁੰਦੇ ਸੀ, ਪਰ ਇਹਨਾਂ ਨੂੰ ਹੁਣ ਪਤਾ ਲੱਗ ਗਿਆ ਵੀ ਨਹੀਂ ਖੇਡਣਾ। ਨਾ ਜੀ, ਇਹ ਤਾਂ ਦਿਲ ਤੋਂ ਹੀ ਚੱਕ ਦਿਓ, ਮਰ ਜਾਵਾਂਗੇ, ਜਾਣਾ ਤਾਂ ਕਿਸੇ ਦਾ ਬਹੁਤ ਔਖੀ ਗੱਲ ਆ। ਠੀਕ ਹੈ, ਕਿਉਂਕਿ ਕਾਰਨ ਇਹ ਆ ਨਾ ਜੀ, ਸਾਨੂੰ ਦਿੰਦਾ ਹੀ ਕੁਛ ਨਹੀਂ, ਜੋ ਧਰਤੀ ਸਾਡੀ ਗੱਲ ਸੁਣ, ਧਰਤੀ ਮਾਤਾ ਇਹ ਖਰਾਬ ਹੋ ਗਈ, ਪਾਣੀ ਆ, ਪਾਣੀ ਖਰਾਬ ਹੋ ਗਿਆ, ਹਵਾ ਖਰਾਬ ਹੋ ਗਈ। ਅੱਜੋਂ ਪਹਿਲਾਂ ਸਾਡੇ ਹਵਾ ਦੇ ਨਾਲ ਇੰਨੇ ਕੁ ਕਾਲਸ ਘਰੀ ਚਲੀ ਜਾਂਦੀ ਸੀ, ਸੰਖਾਂ ਦੇ ਉੱਤੇ ਜੰਮ ਜਾਂਦੀ ਸੀ, ਫਰਸ਼ਾਂ 'ਚ ਜੰਮ ਜਾਂਦੀ ਸੀ, ਕਿਉਂਕਿ ਸਵੇਰ ਨੂੰ ਕਾਲਾ ਹੋ ਜਾਂਦਾ ਸੀ ਸਾਰਾ ਕੁਛ, ਕਿਤੇ ਬਾਰੀਆਂ ਨਹੀਂ ਖੋਲਦੇ ਹੁੰਦੇ ਸੀਗੇ ਵੀ ਡਰ ਲੱਗਦਾ ਸੀਗਾ, ਇੰਨੀ ਸਮੈਲ ਆਉਂਦੀ ਸੀਗੀ। ਅਤੇ ਹੁਣ ਐਡੀ ਸ਼ੁੱਧ ਹਵਾ, ਐਰਕੀ ਸਾਡੇ ਇੱਕ ਤਾਂ ਪੈਪ ਨਹੀਂ ਪਏ, ਐਰਕੀ ਝੋਨੇ ਦੇ ਵਿੱਚ ਪੈਪ ਨਹੀਂ ਪਏ, ਇੱਕ ਸਾਡੀ ਇੱਕ ਸਪਰੇਅ ਨਾਲ ਝੋਨੇ ਪੱਕੇ ਐਰਕੀ, ਵੱਡੀ ਗੱਲ। ਅੱਗੇ ਸਪਰੇਅ ਸਾਡੇ ਅਸਰ ਹੀ ਨਹੀਂ ਕਰਦੀ ਸੀ, ਕਿਉਂਕਿ ਉੱਥੇ ਕਾਲੀ ਕਾਲਕ ਜੰਮਦੇ, ਪਸ਼ੂ ਵੀ ਤਾਂ ਹੀ ਸਾਡੇ ਮਰੇ ਆ, ਕਿਉਂਕਿ ਜਿਹੜੀ ਤੂੜੀ ਸੀ ਉਹ ਵੀ ਫੈਕਟਰੀ ਸਵਾਹ ਵਾਲੀ ਸੀ, ਮਸ਼ੀਨ ਤੂੜੀ ਦੇ ਵਿੱਚ ਵੀ ਉਹ ਗਈ ਸੀ ਸਾਰਾ ਕੁਛ। ਪਰ ਇਹਨਾਂ ਨੇ ਪਹਿਲੇ ਦਿਨ ਉਹੀ ਡਾਕਟਰ ਸਾਨੂੰ ਕਹਿੰਦੇ ਸੀਗੇ ਵੀ ਇਹ ਫੈਕਟਰੀ ਦੇ ਨੁਕਸਾਨ ਨਾ, ਜਦੋਂ ਇੱਧਰੋਂ ਗੁੱਟੀਆਂ ਚੜ ਗਈਆਂ ਉਦੋਂ ਕਹਿੰਦੇ ਨਹੀਂ ਜੀ ਇਹ ਤੁਹਾਡਾ, ਤੁਸੀਂ ਯੂਰੀਆ ਜ਼ਿਆਦਾ ਪਾਈ ਆ, ਵੀ ਯੂਰੀਆ ਅਸੀਂ ਇਕੱਲੇ ਵੱਧ ਪਾਉਣੇ, ਹੋਰ ਦੁਨੀਆਂ ਨਹੀਂ ਪਾਉਂਦੀ, ਯੂਰੀਆ ਤਾਂ ਸਾਰੇ ਪੰਜਾਬ 'ਚ ਸਾਰੇ ਹੀ ਪਾਉਂਦੇ ਆ ਜੀ, ਸਾਡੇ ਪਸ਼ੂ ਕਹਿੰਦੇ ਮਰੇ ਹੀ ਤਾਂ ਹੈ ਵੀ ਅਗਰ ਤੁਸੀਂ ਯੂਰੀਆ ਵੱਧ ਪਾਉਣੇ ਆ, ਅਤੇ ਬਾਕੀ ਹੁਣ 17 ਦੇ ਜਿੰਨਾ ਮਰ ਗਏ, ਜਿੰਨਾ ਨਹੀਂ ਮਰੇ ਉਹਨੇ ਯੂਰੀਆ ਜਮਾ ਨਹੀਂ ਪਾਈ, ਇਹ ਤਾਂ ਸਿਰਫ ਇੱਕ ਬਹਾਨਾ। ਹਾਂਜੀ ਬਿਲਕੁਲ। ਸੋ ਦਰਸ਼ਕੋ, ਜੇ ਦੇਖਿਆ ਜਾਵੇ ਲੋਕ ਦੁਖੀ ਨੇ, ਇਹ ਕਹਿੰਦੇ ਸਾਡਾ ਕੋਈ ਦਿਮਾਗ ਨਹੀਂ ਖਰਾਬ ਵੀ ਅਸੀਂ ਲਾਲ ਲਖੀਰਾਂ ਮਰਾ ਲਈਆਂ, ਅਸਲਿਆਂ ਦੇ ਲਾਇਸੈਂਸ ਕੈਂਸਲ ਕਰਕੇ ਇਹਨਾਂ ਦੇ ਕਰਤੇ ਘਰੇ ਪਈਆਂ ਰਫਲਾਂ, ਇੱਥੇ ਕਹਿੰਦੇ ਸੀ ਕੋਈ ਕਿਸੇ ਨੇ ਵੈਲੈਂਸ ਨਹੀਂ ਕੀਤਾ, ਕੋਈ ਰੋੜਾ ਤੱਕ ਨਹੀਂ ਮਾਰਿਆ, ਫਿਰ ਵੀ ਕਹਿੰਦੇ ਸਾਡੇ ਦੇ ਪਰਚੇ ਦਿੱਤੇ, ਪੁਲਿਸ ਸਾਰੇ ਰਸਤੇ ਰੋਕੀ ਖੜ੍ਹੀ ਸੀ, ਲੋਕਾਂ ਨੂੰ ਜਾਣ ਤੋਂ ਰੋਕਦੀ ਸੀ ਵੀ ਧਰਨੇ 'ਚ ਨਾ ਜਾਵੇ, ਧਰਨੇ ਨੂੰ ਖਡਾਉਣਾ ਚਾਹੁੰਦੇ ਸੀ। ਪਹਿਲਾਂ ਜਦੋਂ ਪਸ਼ੂ ਮਰੇ, 17 ਸਾਲ ਦੀਆਂ ਬਜ਼ੁਰਗ ਮਾਈਆਂ ਨੂੰ ਧੱਕੇ ਮਾਰੇ ਗਏ, ਤੁਸੀਂ ਦੱਸੋ, ਇੱਕ ਮਾਈ ਸਾਡੀ ਵਿਚਾਰੀ ਸੋਢੀ ਵਾਲੀ ਦੀ ਸੀ, ਹੁਣ ਜਦੋਂ ਲੈ ਕੇ ਗਏ ਉਹਦੇ ਵਿਚਾਰੀ ਦੇ ਕੰਨਾਂ ਦੇ ਰਿੰਗ ਵੀ ਟੁੱਟ ਗਏ, ਕੰਨ ਟੁੱਟ ਕੇ ਰਿੰਗ ਵੀ ਡਿੱਗ ਪਈ ਵਿਚਾਰੀ ਦੇ, ਅਤੇ ਚੱਕ ਕੇ ਲੈ ਕੇ ਗਏ, ਤੂੰ ਦੇ 70 ਸਾਲ ਦੀ ਬਜ਼ੁਰਗ ਮਾਈ ਉਹਨੂੰ ਚੱਕ ਕੇ ਲਗਾਇਆ, ਕੀ ਇਹਨਾਂ ਕੋਈ ਸਰਕਾਰ ਦਾ ਕੋਈ ਦੱਸੋ ਵੀ ਕਿੰਨਾ ਘਟੀਆ ਵਤੀਰਾ ਸਾਡੇ ਲਈ। ਬਿਲਕੁਲ, ਇਨਸਾਨਾਂ ਵੋਟ ਵੇਲੇ ਦਿੰਦੇ ਇਹਨਾਂ ਨੂੰ, ਅੱਗੋਂ ਪਿੱਛੋਂ ਤਾਂ ਇਹਨਾਂ ਨੂੰ ਇਹੋ ਕੁਛ ਹੀ ਦਿੰਦਾ ਵੀ ਬਸ ਇਹਨਾਂ ਨੂੰ ਲੁੱਟੋ ਮਾਰੋ ਕੁੱਟੋ ਜੋ ਮਰਜ਼ੀ ਕਰੋ। ਸੋ ਦਰਸ਼ਕੋ, ਭਗਵੰਤ ਮਾਨ ਤੋਂ ਆਸਾਂ ਸੀ ਉਹ ਵੀ ਟੁੱਟਦੀਆਂ ਨਜ਼ਰ ਆਉਂਦੀਆਂ ਕਿ 70 ਸਾਲ ਦੀਆਂ ਬਜ਼ੁਰਗ ਮਾਈਆਂ ਜਿਨ੍ਹਾਂ ਨੂੰ ਕਹਿੰਦੇ ਚੱਕ ਕੇ ਥਾਣਿਆਂ ਦੇ ਵਿੱਚ ਲਿਜਾਇਆ ਗਿਆ। ਸੋ ਬਹੁਤ ਸਰਕਾਰ ਨੂੰ ਤੁਰੰਤ ਫੈਸਲਾ ਸਖ਼ਤ ਲੈਣ ਦੀ ਲੋੜ ਹੈ, ਨਾ ਕਿ ਟਾਲ ਮਟੋਲ ਕਰਨ ਦੀ, ਵੀ ਇੱਕ ਪਾਸੇ ਕਾਰਪੋਰੇਟ ਘਰਾਣੇ ਨੇ ਮਲਹੋਤਰੇ ਕੇ ਆ, ਜਿਹੜੇ ਸ਼ਰਾਬ ਫੈਕਟਰੀ ਲੱਗੀ, ਕਿਉਂਕਿ ਕਹਿੰਦੇ ਠੇਕੇ ਵੱਡੀ ਪੱਧਰ 'ਤੇ ਇਹਨਾਂ ਦੇ ਆ, ਜਿਹੜੀਆਂ ਵੱਡੇ ਬ੍ਰਾਂਡ ਆ ਉਹ ਇਹਨਾਂ ਦੀ ਸ਼ਰਾਬ ਬਣਦੀ ਆ, ਬਹੁਤ ਜ਼ਿਆਦਾ ਕਹਿੰਦੇ ਆਮਦਨੀ ਆ ਇਹਨਾਂ ਨੂੰ, ਅਤੇ ਉਹ ਪੈਸਾ ਕਹਿੰਦੇ ਅੱਗੇ ਧੱਕਿਆ ਜਾਂਦਾ। ਪਹਿਲਾਂ ਡਾਕਟਰ ਕਹਿੰਦੇ ਇਹ ਫੈਕਟਰੀ ਕਾਰਨ ਤੁਹਾਡੇ ਪਸ਼ੂ ਮਰੇ ਆ, ਧੂੰਆਂ ਜਿਹੜਾ ਖੇਤਾਂ ਦੇ ਵਿੱਚ ਕਾਲਕ ਡਿੱਗਦੀ, ਪਰ ਬਾਅਦ ਦੇ ਵਿੱਚ ਉਹ ਰਿਪੋਰਟਾਂ ਇਹਨਾਂ ਦੇ ਹੱਕ 'ਚ ਕਿਵੇਂ ਹੋ ਜਾਂਦੀਆਂ। ਹਾਂਜੀ, ਕਰੋਨਾ ਹਟਣ 'ਤੇ ਆਇਆ ਨਾ ਜੀ, ਉਦੋਂ ਸਾਡੇ ਇਹ ਪਿੰਡ ਦੇ ਵਿੱਚ 100 ਦੇ ਨੇੜ ਮੌਤਾਂ ਹੋਈਆਂ, ਤਿੰਨ ਤਿੰਨ ਮੌਤਾਂ ਇੱਕ ਇੱਕ ਦਿਨ ਸਾਡੇ ਪਿੰਡ ਹੁੰਦੀਆਂ ਰਹੀਆਂ, ਕਿਉਂਕਿ ਸਾਡਾ ਅੰਦਰਲਾ ਜਿਹੜਾ ਸਿਸਟਮ ਸਾਰਾ ਕਮਜ਼ੋਰ ਹੋਇਆ ਹੋਇਆ ਸੀ, ਬਿਮਾਰੀ ਨੇ ਛੇਤੀ ਕਵਰ ਕਰਦੀਆਂ ਸੀ, ਅਤੇ ਸਾਡੇ ਪਿੰਡ ਦੇ ਵਿੱਚ 100 ਦੇ ਨੇੜ ਉਦੋਂ ਮੌਤਾਂ ਹੋਈਆਂ, ਹਿਸਾਬ ਲਾ ਲਓ ਇੱਕ ਘਰ 'ਚੋਂ ਤਿੰਨ ਤਿੰਨ ਜੀ ਗਏ ਉਸ ਟਾਈਮ 'ਤੇ, ਅਸੀਂ ਖੀਰ ਨੂੰ ਬੈਠੇ ਹਾਂ ਜੀ, ਜਦੋਂ ਸਾਨੂੰ ਵੇਖਿਆ ਪਸ਼ੂ ਵੀ ਗਏ ਬੰਦੇ ਵੀ ਜਾਂਦੇ ਆ, ਤਾਂ ਫਿਰ ਅਸੀਂ ਕੀ ਕਰੀਏ ਹੁਣ, ਸਾਡੀ ਮਜਬੂਰੀ ਬਣ ਗਈ, ਜਾਂ ਸਾਨੂੰ ਭਗਵੰਤ ਮਾਨ ਦੇ ਦੇਵੇ ਕਿਤੇ ਲਾਲ ਲਾਕਾ, ਅਸੀਂ ਛੱਡ ਜਾਂਦੇ ਇੱਥੇ, ਫੈਕਟਰੀਆਂ ਲਾ ਲਵੇ, ਤਰੇ ਨੂੰ ਦੇ ਦੇਵੇ ਸਾਨੂੰ ਜ਼ਮੀਨਾਂ ਪਾਸੇ ਦੇ ਦੇਵੇ ਵਧੀਆ, ਤੇ ਅਸੀਂ ਉੱਥੇ ਜਾ ਵੜਦੇ ਹਾਂ, ਸਾਨੂੰ ਕੀ ਫਰਕ, ਪਰ ਗੱਲ ਤਾਂ ਇਹ ਆ ਵੀ ਸਾਡੀ ਮਜਬੂਰੀ ਆ। ਫਿਰ ਐਂ ਤਾਂ ਹੋਰ ਕਾਰਪੋਰੇਟ ਘਰਾਣੇ ਉੱਠਣਗੇ, ਜਿਵੇਂ ਅੰਬਾਨੀ ਡਾਨੀ ਕਹੇ ਸੀ, ਫਿਰ ਤਾਂ ਪੰਜਾਬ ਵਿਹਲਾ ਹੋ ਜਾਊ। ਉਹੀ ਗੱਲ ਕਰਦੇ ਨਾ ਵੀ ਇਹਨਾਂ ਦੀ ਸਕੀਮ ਤਾਂ ਇਹੋ ਹੀ ਆ ਨਾ, ਖੀਰ ਨੂੰ ਹੈ ਤਾਂ ਤੰਗ ਹੀ ਕਰ ਰਹੇ ਨਾ ਕੰਮ ਸੇ। ਦੂਜੇ ਨੰਬਰ 'ਤੇ ਜੇ ਸੋਚ ਕੇ ਕੈਮੀਕਲ ਦੀ ਫੈਕਟਰੀ ਪਹਿਲਾਂ ਤਾਂ ਆਬਾਦੀ ਵਿੱਚ ਲਾਈ ਕਿਉਂ ਤੁਸੀਂ? ਬਿਲਕੁਲ, ਸਰਕਾਰ ਨੂੰ ਦੱਸੋ ਕਿਹੜੇ ਕਾਨੂੰਨ 'ਚ ਲਿਖਿਆ ਹੋਇਆ ਵੀ ਆਬਾਦੀ ਦੇ ਵਿੱਚ ਲਾਓ ਕੈਮੀਕਲ ਦੀ ਫੈਕਟਰੀ? ਹੁਣ ਇਹ ਸਾਨੂੰ ਡਰਾਉਂਦੇ ਆ ਵੀ ਇੱਥੇ ਕੈਮੀਕਲ ਫਟ ਗਿਆ, ਤੁਸੀਂ ਦੂਰ ਦੂਰ ਤੱਕ ਬੰਦੇ ਮਰਨਗੇ, ਤੁਸੀਂ ਲਾਈ ਕਿਉਂ? ਅਸੀਂ ਕਹਿੰਦੇ ਦੂਰ ਦੂਰ ਤਾਈਂ ਬੰਦੇ ਮਰ, ਉੱਥੇ ਲਿਖ ਕੇ ਬੋਰਡ ਲਾਇਆ ਪਿਆ ਸੀਗਾ, ਵੇਲੋ 7-7 ਕਿਲੋਮੀਟਰ ਦੀ ਬੰਦੇ ਮਰ ਸਕਦੇ ਜੇ ਧਮਾਕਾ ਹੋ ਜਾਏ ਤਾਂ, ਵੀ ਪਰ ਤੁਸੀਂ ਲਾਈ ਕਿਉਂ ਆ? ਜੇ ਤੁਹਾਨੂੰ ਪਤਾ ਆ ਵੀ ਇੱਥੇ ਨੁਕਸਾਨ ਹੋਊਗਾ, ਇੱਥੇ ਲਾਈ ਕਦੋਂ ਇਲਾਕੇ ਦੇ ਵਿੱਚ? ਸਾਨੂੰ ਪਤਾ ਹੀ ਨਹੀਂ ਸੀ ਬਣਦਾ ਭਰਾਵਾ, ਸਾਨੂੰ ਇੰਨਾ ਕੁਛ ਨਹੀਂ ਪਤਾ ਸੀਗਾ, ਕਿਉਂਕਿ 3-4 ਫੈਕਟਰੀਆਂ ਬਣਾਈ ਬੈਠੇ ਆ। ਤੁਸੀਂ ਤਾਂ ਕਿਹਾ ਜਿਹੜੀ ਸੰਤਰਾ ਸੁੰਤਰਾ ਆਉਂਦੀ ਇਹੀ ਬਣ, ਪਹਿਲਾਂ ਤਾਂ ਉਹੀ ਸੀਗੀ ਜੀ, ਉਸ ਤੋਂ ਬਾਅਦ ਪਤਾ ਲੱਗਾ ਵੀ ਇਹ ਦੂਜਾ ਜਿਹੜਾ ਤੇਲ ਦੇ ਵਿੱਚ ਪੈਂਦਾ ਅੰਥੋਰ ਉਹ ਬਣ ਲੱਗ ਪਿਆ, ਫਿਰ ਹੁਣ ਹੋਰ ਕਈ ਕੈਮੀਕਲ ਕਹਿੰਦੇ ਬਣਦੇ, ਹੁਣ ਉਹ ਤਾਂ ਹੁਣ ਪਤਾ ਲੱਗਾ ਜੀ, ਉਹਦੇ ਨੇ ਬੋਰਡ ਲਾਇਆ ਬਾਹਰ ਵੀ ਇੱਥੇ ਆਹ ਕੁਛ ਵੀ ਬਣੀ ਜਾਂਦਾ।
दर्शको बहुत वड्डी गल आ के किने आखिर मंजूरियां दे दित्तियां किने के पहला शराब बनती सी उदू बाद कहते इन्ने जिहड़े कैमिकल बनते आ हुण कहते जे इत्थों कैमिकल वो चल गया फट गया ते नेड़े नेड़े कहते तबाही हो जू सत किलोमीटर तक आ जिहड़ा कहते मार होगी। सो इन्हां ने क्यों पहला नहीं दस्या किने मंजूरियां दित्तियां क्यों नहीं चेकिंग हुई नेड़े पिंडा लागे लागे ने पिंडा वादी वाली जगह च क्यों बनाई वड्डे सवाल आ। सरकार तुरंत जिहड़ा हैगा एक्शन लवे जे लोक पक्षी सरकार आ तां एक्शन लवे जे कारपोरेट घराणे पक्षी आ तां ठीक आ। अगे भी अपडेट देवांगे बने रहो। कैमरामैन काले दे नाल चमकौर लोपो जीरा पिंड मनसूरवाल। होएगी किसानां दी गल नवी खेती मशीनां बीजां ते बागां दी गल लेके चलांगे तुहानूं रंगले पंजाब दे खेतां वल। देखना ना भुलना साडा खास प्रोग्राम फार्मिंग विद अमरजीत वड़ैच सोमवार तो शुक्रवार सवेरे 7:30 D5 चैनल पंजाबी ते। की हुंदी है जमाबंदी किवें बनदी है वसीयत जमीन जायदाद दे हर मसले ते करांगे चर्चा। देखना ना भुलना साडा खास प्रोग्राम नायब तहसीलदार .com D5 चैनल पंजाबी। हुणे सबसक्राइब करो बैल आइकन ते क्लिक करो।